ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਆਏ ਸੇ ਜੰਤ ਪਏ ਹਰਿਆਵਲੇ ਜਿਹਨੇ ਮੇਰਾ ਸਤਿਗੁਰ ਦੇਖਿਆ ਜਾਏ। ਅੱਜ ਦੇ ਦਿਨ 1469 ਈਸਵੀ ਨੂੰ ਕੱਤਕ ਦੀ ਪੂਰਨਮਾਸ਼ੀ ਵਾਲੇ ਦਿਨ ਜਗਤ ਜਨਤੇ ਨੂੰ ਠਾਰਨ ਵਾਲੇ ਲੋਕਾਈ ਨੂੰ ਸੱਚ ਦਾ ਉਪਦੇਸ਼ ਬਖਸ਼ਿਸ਼ ਕਰਨ ਵਾਲੇ ਪਹਿਲੇ ਪਾਤਸ਼ਾਹ ਧੰਨ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਪ੍ਰਗਟ ਹੋਏ। ਸਤਿਗੁਰਾਂ ਦੇ ਪ੍ਰਕਾਸ਼ ਪੁਰਬ ਦੀਆਂ ਸਮੁੱਚੇ ਸੰਸਾਰ ਭਰ ਵਿੱਚ ਵਸਦੀਆਂ ਹੋਈਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਣ। ਐਸੀ ਸਾਰੇ ਸਤਿਗੁਰ ਵੱਲੋਂ ਬਖਸ਼ਿਸ਼ ਕੀਤੇ ਹੋਏ ਫਲਸਫੇ, ਬਖਸ਼ਿਸ਼ ਕੀਤੇ ਹੋਏ ਸਿਧਾਂਤ, ਸੁਨਹਿਰੀ ਉਪਦੇਸ਼ਾਂ ਨੂੰ ਧਾਰਨ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨ ਦਾ ਵੀ ਯਤਨ ਕਰੀਏ ਔਰ ਆਪਣਾ ਜੀਵਨ ਗੁਰਮਤਿ ਆਛੇ ਅਨੁਸਾਰ ਜੀਵਨ ਜੋ ਕਿ ਗੁਰੂ ਚਰਨਾਂ ਦੇ ਵਿੱਚ ਪ੍ਰਵਾਨ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਲਿਤਾ ਕਪੂਰ ਹੈ ਅਤੇ ਮੈਂ ਸ਼ਾਲੀਮਾਰ ਗਾਰਡਨ ਤੋਂ ਆਈ ਹਾਂ। ਅੱਜ ਗੁਰੂ ਨਾਨਕ ਜੀ ਦਾ ਪ੍ਰਕਾਸ਼ ਪਰਵ ਹੈ ਜੀ, ਕੋਈ ਸੋਚਣ ਦੀ ਗੱਲ ਹੀ ਨਹੀਂ ਹੈ। ਸਾਰੀ ਦੁਨੀਆਂ ਨੂੰ ਪਤਾ ਹੈ ਕਿ ਜਗ ਚਾਨਣ ਹੋ ਗਿਆ ਸੀ ਅੱਜ ਦੇ ਦਿਨ ਅਤੇ ਅੰਮ੍ਰਿਤਸਰ ਅਸੀਂ ਉਹਨਾਂ ਦੇ ਦਰਸ਼ਨ ਉਹਨਾਂ ਨੂੰ ਆਏ ਹਾਂ। ਨਹੀਂ, ਮੈਂ ਵੈਸੇ ਤਾਂ ਆਪਣੀ ਲਾਈਫ 'ਚ ਤਾਂ ਤੀਸਰੀ ਚੌਥੀ ਵਾਰ ਆ ਰਹੀ ਹਾਂ, ਪਰ ਕਾਫੀ ਟਾਈਮ ਦੇ ਬਾਅਦ ਅੱਜ ਮੌਕਾ ਮਿਲਿਆ। ਮੇਰੇ ਖਿਆਲ 8 ਸਾਲ ਹੋ ਗਏ ਆਏ ਹੋਏ ਅਤੇ ਅੱਜ ਆਏ ਹਾਂ ਜੀ। ਬਹੁਤ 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 ਗੁਰੂ ਨਾਨਕ ਜੀ ਦੀ ਮਿਹਰ ਹੈ ਕਿ ਅਸੀਂ ਇੱਥੇ ਪਹੁੰਚ ਗਏ। ਬਹੁਤ ਬਹੁਤ ਅੱਛਾ ਲੱਗਿਆ ਸਾਰੀ ਸੰਗਤਾਂ ਨੂੰ ਦੇਖ ਕੇ। ਰਸ਼ ਜ਼ਰੂਰ ਸੀ, ਬਹੁਤ ਰਸ਼ ਸੀ, ਲੇਕਿਨ ਆਨੰਦ ਆ ਗਿਆ। ਮਤਲਬ ਜਿਸ ਤਰ੍ਹਾਂ ਸਵਰਗ 'ਚ ਬੈਠੇ ਹਾਂ ਐਂ ਲੱਗਿਆ। ਬਹੁਤ ਬਹੁਤ ਅਤਿਅੰਤ ਖੁਸ਼ੀ ਮਹਿਸੂਸ ਹੋ ਰਹੀ ਹੈ। ਇਹ ਜਿਹੜਾ ਵੇਲਾ ਸਵੇਰੇ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਇੱਕ ਇੱਕ ਪਲ ਉਹਦੇ ਰੰਗ ਦੇਖਣ ਨੂੰ ਮਿਲਣੇ ਹੈ, ਇਹ ਤਾਂ ਲਾਈਫ 'ਚ ਕਦੀ ਨਹੀਂ ਮਿਲੇ। ਮੈਂ ਬਾਗੇ ਪੁਰਾਣੇ ਤੋਂ ਰਹਿ ਰਹਿਣਾ। ਮੇਰਾ ਨਾਮ ਸੁਖਨੂਰ ਸਿੰਘ ਆ। ਹਾਂਜੀ, ਮੈਂ ਗੁਰਪੁਰਬ ਵਾਲੇ ਦਿਨ ਮੱਥਾ ਟੇਕਣ ਆਇਆ ਹਰਿਮੰਦਰ ਸਾਹਿਬ। ਕਿਵੇਂ ਦਾ ਲੱਗ ਰਿਹਾ? ਮੈਨੂੰ ਬਹੁਤ ਵਧੀਆ ਲੱਗ ਰਿਹਾ। ਮੈਂ ਬਾਬਾ ਜੀ ਨੂੰ ਅਰਦਾਸ ਕੀਤੀ ਸਾਰੇ ਲੋਕ ਖੁਸ਼ ਰਹਿਣ। ਕੋਈ ਸ਼ਬਦ, ਕੋਈ ਪਾਠ ਆਉਂਦਾ ਹੈ? ਹਾਂਜੀ, ਸੁਣਾ ਦੋਗੇ? ਹਾਂਜੀ। ਦਾਦਾ ਗੁਰੂ ਤੇਗ ਬਹਾਦਰ, ਕਹਿੰਦੇ ਉਹਨੂੰ ਹਿੰਦ ਦੀ ਚਾਦਰ, ਦਿੱਲੀ ਵਿੱਚ ਸੀਸ ਵਾਰਿਆ, ਪੰਡਤਾਂ ਦਾ ਤੇਗ ਨਰਾਦਰ, ਸਤਿਗੁਰੂ ਨੇ ਪਾਏ ਸੂਰਮੇ, ਕੋਈ ਉਹ ਜੋ ਹੋ ਜਾਣਗੇ, ਗੋਬਿੰਦ ਦੇ ਲਾਲ ਸੂਬਿਆ, ਸਮਝੀ ਨਾ ਡਰ ਜਾਣਗੇ, ਗੁਰੂ ਘਰੇ ਆਓ ਤੇ ਅੰਮ੍ਰਿਤ ਛਕੋ ਤੇ ਨਸ਼ਾ ਛੱਡ ਦਿਓ।